ਸੀਕਰ ਪੰਜਾਬੀ ਚੈਨਲ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹੈ। ਸਾਡੀਆਂ ਵੀਡੀਓਜ਼ ਪਹਿਲਾਂ ਪਾਉਣ ਲਈ ਸਬਸਕ੍ਰਾਈਬ ਕਰੋ ਅਤੇ ਬੈੱਲ ਆਈਕਨ ਨੂੰ ਦਬਾਉਣਾ ਨਾ ਭੁੱਲੋ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੈਲਕਮ ਟੂ ਅਵਰ ਚੈਨਲ ਸੀਕਰਸ ਪੰਜਾਬੀ। ਮਾਈ ਨੇਮ ਇਜ਼ ਹਰਜੋਤ ਐਂਡ ਟੁਡੇ ਆਈ ਐਮ ਗੋਇੰਗ ਟੂ ਸ਼ੇਅਰ ਐਨ ਇੰਪੋਰਟੈਂਟ ਟੌਪਿਕ ਔਨ ਡੈਮੋਗ੍ਰਾਫਿਕਸ ਆਫ ਪੰਜਾਬ ਕੰਪੇਅਰਡ ਵਿਦ ਇੰਡੀਆ। ਠੀਕ ਹੈ ਜੀ, ਇਹ ਜਿਹੜਾ ਟੌਪਿਕ ਹੈ ਇਹ ਪੰਜਾਬ ਲੈਵਲ ਤੇ ਜਿੰਨੇ ਵੀ ਸਾਡੇ ਕੰਪੀਟੀਟਿਵ ਐਗਜ਼ਾਮੀਨੇਸ਼ਨ ਹੁੰਦੇ ਨੇ ਉਹਨਾਂ ਦੇ ਵਿਊ ਪੁਆਇੰਟ ਤੋਂ ਬਹੁਤ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਬਿਕੋਜ਼ ਇਹਨਾਂ ਵਿੱਚੋਂ ਸਿੱਧਾ ਹੀ ਡਾਇਰੈਕਟ ਕੁਐਸਚਨ ਆ ਜਾਂਦਾ ਹੈ। ਬਿਕੋਜ਼ ਜਿਹੜੇ ਡੈਮੋਗ੍ਰਾਫਿਕਸ ਅਸੀਂ ਕਰਦੇ ਹਾਂ ਪੰਜਾਬ ਦੇ, ਪਾਪੂਲੇਸ਼ਨ ਰਿਲੇਟਡ ਵੇਰੀਅਸ ਪੈਰਾਮੀਟਰਸ ਅਸੀਂ ਡਿਸਕਸ ਕਰਦੇ ਹਾਂ ਇਹਦੇ ਵਿੱਚ, ਐਂਡ ਇਟ ਇਜ਼ ਫੋਰ ਸ਼ੋਰ ਕਿ ਇਹਦੇ ਵਿੱਚੋਂ ਤੁਹਾਨੂੰ ਕੁਐਸਚਨ ਆ ਹੀ ਜਾਂਦਾ ਹੈ। ਅਤੇ ਜਦੋਂ ਵੀ ਤੁਸੀਂ ਕੋਈ ਵੀ ਪੰਜਾਬ ਲੈਵਲ ਦਾ ਐਗਜ਼ਾਮ ਕਲੀਅਰ ਕਰਨਾ ਹੈ ਜਾਂ ਤਿਆਰੀ ਕਰਨੀ ਹੈ ਉਹਦੀ, ਅਤੇ ਉਹਦੇ ਵਿੱਚ ਜਦੋਂ ਵੀ ਤੁਸੀਂ ਕੋਈ ਆਪਣੇ ਕੁਐਸਚਨਸ ਪੰਜਾਬ ਦੇ ਨਾਲ, ਪੰਜਾਬ ਹਿਸਟਰੀ ਨਾਲ ਰਿਲੇਟਡ ਪੜ੍ਹਨ ਜਾ ਰਹੇ ਹਾਂ, ਤਾਂ ਪਹਿਲਾਂ ਤੁਸੀਂ ਇਸ ਚਾਰਟ ਨੂੰ ਜ਼ਰੂਰ ਰੈਫਰ ਕਰਨਾ ਹੈ, ਬਿਕੋਜ਼ ਤੁਹਾਡੇ ਲਈ ਸੌਖਾ ਹੋ ਜਾਏਗਾ ਕਿ ਹਾਂਜੀ ਅਸੀਂ ਕਿਹੜੇ ਪੈਰਾਮੀਟਰ ਦੀ ਗੱਲ ਕਰ ਰਹੇ ਹਾਂ ਅਤੇ ਇਹਦੀ ਕਿੰਨੀ ਲਾਈਕ ਪਰਸੈਂਟੇਜ ਸੀ ਇਨ ਕੰਪੈਰੀਜ਼ਨ ਵਿਦ ਇੰਡੀਆ। ਆਲਰਾਈਟ, ਫਰਦਰਮੋਰ ਅਨਦਰ ਪੁਆਇੰਟ ਇਜ਼ ਕਿ ਜਦੋਂ ਵੀ ਆਰ ਰਿਕੁਆਇਰਡ ਟੂ ਗੈਟ ਇਨ ਟੂ ਡਿਟੇਲਸ ਆਫ ਐਨੀਥਿੰਗ, ਵੀ ਸ਼ੁੱਡ ਫਸਟ ਹੈਵ ਐਨ ਓਵਰਵਿਊ ਆਫ ਵੇਰੀਅਸ ਪੈਰਾਮੀਟਰਸ ਰਿਲੇਟਡ ਟੂ ਦੈਟ ਪਰਟੀਕੁਲਰ ਥਿੰਗ ਜਿਹਦੇ ਬਾਰੇ ਅਸੀਂ ਸਟੱਡੀ ਕਰਨ ਜਾ ਰਹੇ ਹਾਂ। ਸੋ ਵਿਲ ਡਿਸਕਸ ਇੰਪੋਰਟੈਂਟ ਪੈਰਾਮੀਟਰਸ ਆਫ ਅਰ ਸਟੇਟ ਪੰਜਾਬ ਐਂਡ ਦੇਅਰ ਕੰਪੈਰੀਜ਼ਨ ਵਿਦ ਇੰਡੀਆ। ਸੋ ਲੈਟਸ ਗੈਟ ਸਟਾਰਟਡ ਪੀਪਲ। ਅਸੀਂ ਪਾਪੂਲੇਸ਼ਨ ਦੀ ਕੈਟੇਗਰਾਈਜੇਸ਼ਨ ਕਾਫੀ ਸਾਰੇ ਪੈਰਾਮੀਟਰਸ ਦੇ ਬੇਸਿਸ ਤੇ ਕੀਤੀ ਹੈ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਪਾਪੂਲੇਸ਼ਨ ਨੂੰ ਅਸੀਂ ਪਹਿਲੇ ਅਰਬਨ ਤੇ ਰੂਰਲ ਵਿੱਚ ਕੈਟੇਗਰਾਈਜ਼ ਕੀਤਾ ਹੈ, ਦੈਨ ਆਫਟਰਵਰਡਸ ਮੇਲ, ਫੀਮੇਲ, ਆਫਟਰਵਰਡਸ ਵੀ ਹੈਵ ਔਨ ਦਾ ਬੇਸਿਸ ਆਫ ਲਿਟਰੇਸੀ ਰੇਟ ਐਂਡ ਮੈਨੀ ਮੋਰ। ਠੀਕ ਹੈ ਜੀ, ਹੁਣ ਅਸੀਂ ਗੱਲ ਕਰਦੇ ਹਾਂ ਸਟਾਰਟਿੰਗ ਤੋਂ। ਹੁਣ ਜਿਹੜੀ ਪੰਜਾਬ ਦੀ ਸਾਡੀ ਅਰਬਨ ਪਾਪੂਲੇਸ਼ਨ ਹੈ, ਵੀ ਹੈਵ ਇਜ਼ 103.99 ਲੈਕਸ, ਅਤੇ ਜਿਹੜੀ ਰੂਰਲ ਪਾਪੂਲੇਸ਼ਨ ਹੈ ਸਾਡੀ ਪੰਜਾਬ ਦੀ ਉਹ ਹੈ 173.44 ਲੈਕਸ। ਅਤੇ ਅਸੀਂ ਜੇ ਇਹਨੂੰ ਇੰਡੀਆ ਦੇ ਨਾਲ ਕੰਪੇਅਰ ਕਰੀਏ ਅਤੇ ਜਿਹੜੀ ਇੰਡੀਆ ਦੀ ਸਾਡੀ ਟੋਟਲ ਜਿਹੜੀ ਹੈ ਅਰਬਨ ਪਾਪੂਲੇਸ਼ਨ ਹੈ, ਦੈਟ ਇਜ਼ ਬੇਸਿਕਲੀ 37.71 ਕਰੋੜਸ, ਅਤੇ ਜਿਹੜੀ ਰੂਰਲ ਪਾਪੂਲੇਸ਼ਨ ਹੈ ਇੰਡੀਆ ਦੀ ਇਟ ਇਜ਼ 83.30 ਕਰੋੜਸ। ਹੁਣ ਅਸੀਂ ਗੱਲ ਕਰਦੇ ਹਾਂ ਪਾਪੂਲੇਸ਼ਨ ਜਿਹੜੀ ਹੈ ਸਾਡੀ ਮੇਲ ਪਾਪੂਲੇਸ਼ਨ ਹੈ ਪੰਜਾਬ ਦੀ, ਉਹ ਹੈ ਜੀ 146.39 ਲੈਕਸ, ਦੈਟ ਇਜ਼ 52.8% ਆਫ ਦਾ ਟੋਟਲ ਪਾਪੂਲੇਸ਼ਨ ਆਫ ਪੰਜਾਬ। ਠੀਕ ਹੈ, ਨੈਕਸਟ ਵੀ ਹੈਵ ਇਜ ਫੀਮੇਲ ਪਾਪੂਲੇਸ਼ਨ, ਦੈਟ ਇਜ਼ 131.04 ਲੈਕਸ, ਇਹ ਹੈ ਜੀ 47.2% ਆਫ ਦਾ ਟੋਟਲ ਪਾਪੂਲੇਸ਼ਨ। ਹੁਣ ਅਸੀਂ ਗੱਲ ਕਰੀਏ ਜੇ ਇੰਡੀਆ ਦੀ, ਇੰਡੀਆ ਦੀ ਜਿਹੜੀ ਟੋਟਲ ਮੇਲ ਪਾਪੂਲੇਸ਼ਨ ਹੈ ਜੀ, ਇਟ ਇਜ਼ 62.37 ਕਰੋੜਸ, ਐਂਡ ਜਿਹੜੀ ਫੀਮੇਲ ਪਾਪੂਲੇਸ਼ਨ ਹੈ ਇਹ ਹੈ ਜੀ 58.64 ਕਰੋੜਸ। ਨੈਕਸਟ ਪੈਰਾਮੀਟਰ ਜਿਹੜਾ ਅਸੀਂ ਲਿਆਇਆ ਜੀ ਐਸਸੀ ਪਾਪੂਲੇਸ਼ਨ ਤੇ ਲਿਆਇਆ, ਅਤੇ ਇਹਦੇ ਤੇ ਕੁਐਸਚਨ ਪ੍ਰੀਵੀਅਸ ਈਅਰ ਜਿਹੜੇ ਅਸੀਂ ਪੇਪਰ ਦੇਖੇ ਨੇ ਉਹਨਾਂ ਵਿੱਚ ਪੁੱਛ ਲਿਆ ਜਾਂਦਾ ਹੈ ਕਿ ਜਿਹੜੀ ਪੰਜਾਬ ਦੀ ਸਾਡੀ ਐਸਸੀ ਪਾਪੂਲੇਸ਼ਨ ਹੈ ਉਹ ਕਿੰਨੀ ਹੈ ਜਾਂ ਕਿੰਨੀ ਪਰਸੈਂਟ ਹੈ। ਠੀਕ ਹੈ ਜੀ, ਜਿਹੜੀ ਸਾਡੀ ਪੰਜਾਬ ਦੀ ਐਸਸੀ ਪਾਪੂਲੇਸ਼ਨ ਹੈ ਇਟ ਇਜ਼ 8.6 ਲੈਕਸ, ਅਤੇ ਜਿਹੜੀ ਹੈ 31.94% ਹੈ। ਅਸੀਂ ਜ਼ਰੂਰੀ ਨਹੀਂ ਹੈ ਕਿ ਜਿਹੜਾ ਮੇਨ ਐਮਫੋਸਿਸ ਹੈ ਅਸੀਂ ਇਹਨਾਂ ਫਿਗਰਸ ਤੇ ਲੈ ਕਰਨਾ ਹੈ, ਜਿਹੜਾ ਸਾਡਾ ਮੇਨ ਐਮਫੋਸਿਸ ਹੋਣਾ ਚਾਹੀਦਾ ਹੈ ਉਹ ਸਾਨੂੰ ਪਰਸੈਂਟੇਜ ਯਾਦ ਕਰਨ ਤੇ ਹੋਣਾ ਚਾਹੀਦਾ। ਬਿਕੋਜ਼ ਜਿੰਨੇ ਵੀ ਪਿੱਛੇ ਸਟੈਟਿਸਟੀਕਲ ਡੇਟਾ ਦੇ ਰਿਗਾਰਡਿੰਗ ਕੁਐਸਚਨ ਪੁੱਛੇ ਗਏ ਨੇ, ਉਹਨਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਹੈ ਪਾਪੂਲੇਸ਼ਨ ਜਾਂ ਕੋਈ ਵੀ ਡੇਟਾ ਪੁੱਛਿਆ ਹੋਇਆ ਹੋਵੇ ਉਹਦੇ ਵਿੱਚ ਪਰਸੈਂਟੇਜ ਤੇ ਹੀ ਕੁਐਸਚਨ ਪੁੱਛੇ ਜਾਂਦੇ ਨੇ। ਨੈਕਸਟ ਵੀ ਹੈਵ ਇਜ਼ ਲਿਟਰੇਸੀ ਰੇਟ। ਲਿਟਰੇਸੀ ਰੇਟ ਕਿਸੇ ਵੀ ਏਰੀਆ ਦਾ ਕਿਸ ਤਰ੍ਹਾਂ ਕੰਪਾਈਲ ਕੀਤਾ ਜਾਂਦਾ ਹੈ ਕਿ 7 ਸਾਲ ਜਾਂ ਉਸ ਤੋਂ ਅਬਵ ਜਿਹੜੀ ਏਜ ਹੁੰਦੀ ਹੈ, ਕੋਈ ਵੀ ਇਨਸਾਨ ਹੈ ਜਾਂ ਕੋਈ ਵੀ ਸਿਟੀਜ਼ਨ ਹੈ ਉੱਥੇ ਦਾ, ਜਿਹੜਾ ਇੱਕ ਪਰਟੀਕੁਲਰ ਲੈਂਗੁਏਜ ਤਾਂ ਉਹਨੂੰ ਲਿਖ ਜਾਂ ਚੰਗੀ ਤਰ੍ਹਾਂ ਲਿਖ ਸਕਦਾ ਹੋਵੇ ਜਾਂ ਪੜ੍ਹ ਸਕਦਾ ਲਿਖ ਸਕਦਾ ਹੋਵੇ ਅਤੇ ਨਾਲ ਹੀ ਪੜ੍ਹ ਸਕਦਾ ਹੋਵੇ, ਉਹਦੇ ਬੇਸਿਸ 'ਤੇ ਜਿਹੜਾ ਹੈ ਲਿਟਰੇਸੀ ਰੇਟ ਕੰਪਾਈਲ ਕੀਤਾ ਜਾਂਦਾ ਹੈ। ਅਤੇ ਜਿਹੜਾ ਸਾਡਾ ਪੰਜਾਬ ਦਾ ਮੇਲ ਲਿਟਰੇਸੀ ਰੇਟ ਹੈ ਜੀ, ਦੈਟ ਇਜ਼ 80.40%, ਅਤੇ ਫੀਮੇਲ ਲਿਟਰੇਸੀ ਰੇਟ ਹੈ ਜੀ 70.70%, ਅਤੇ ਅਰਬਨ ਜੇ ਅਰਬਨ ਅਤੇ ਰੂਰਲ ਦੀ ਗੱਲ ਕਰੀਏ, ਅਰਬਨ ਦਾ ਹੈ ਜੀ 83.2% ਅਤੇ ਰੂਰਲ ਦਾ ਹੈ ਜੀ 71.4%, ਅਤੇ ਜਿਹੜਾ ਸਾਡਾ ਪੰਜਾਬ ਦਾ ਟੋਟਲ ਲਿਟਰੇਸੀ ਰੇਟ ਹੈ ਜੀ, ਦੈਟ ਇਜ਼ 75.80%। ਜੇ ਹੁਣ ਅਸੀਂ ਡਿਸਟ੍ਰਿਕਟ ਦੀ ਗੱਲ ਕਰੀਏ, ਦਾ ਡਿਸਟ੍ਰਿਕਟ ਵਿਦ ਹਾਈਐਸਟ ਲਿਟਰੇਸੀ ਰੇਟ ਇਜ਼ ਹੁਸ਼ਿਆਰਪੁਰ, ਅਤੇ ਜਿਹੜੀ ਡਿਸਟ੍ਰਿਕਟ ਵਿਦ ਲੋਐਸਟ ਲਿਟਰੇਸੀ ਰੇਟ ਹੈ ਜੀ ਮਾਨਸਾ ਹੈ।
ਤੇ ਇਹਨਾਂ ਵਿੱਚੋਂ ਜਿਹੜੇ ਮੈਂ ਤੁਹਾਡੇ ਨਾਲ ਪੈਰਾਮੀਟਰਸ ਡਿਸਕਸ ਕਰ ਰਹੀ ਹਾਂ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਇਹਨਾਂ ਵਿੱਚੋਂ ਡਾਇਰੈਕਟ ਕੁਐਸਚਨ ਪੁੱਛ ਲਿਆ ਜਾਂਦਾ ਹੈ ਤੁਹਾਨੂੰ ਇਹਦੇ ਤੇ ਹੀ ਕੁਐਸਚਨ ਡਾਇਰੈਕਟ। ਜੇ ਤੁਸੀਂ ਪ੍ਰੀਵੀਅਸ ਈਅਰ ਪੇਪਰ ਦੇਖੋਗੇ ਉਹਨਾਂ 'ਚ ਤੁਹਾਨੂੰ ਕੁਐਸਚਨ ਮਿਲ ਜਾਏਗਾ ਕਿ ਡਿਸਟ੍ਰਿਕਟ ਵਿਦ ਹਾਈਐਸਟ ਜਾਂ ਲੋਐਸਟ ਲਿਟਰੇਸੀ ਰੇਟ ਕਿਹੜੀ ਹੈ, ਜਾਂ ਆਪਣੇ ਜਿਹੜੀ ਪੰਜਾਬ ਦੀ ਜਿਹੜੀ ਐਸੀ ਪਾਪੂਲੇਸ਼ਨ ਹੈ ਕਿੰਨੇ ਪਰਸੈਂਟ ਹੈ। ਠੀਕ ਹੈ, ਅਤੇ ਅਗੇਨ ਆਈ ਵੁੱਡ ਲਾਈਕ ਟੂ ਰਿਮਾਇੰਡ ਯੂ, ਜਦੋਂ ਵੀ ਤੁਸੀਂ ਪੰਜਾਬ ਦੇ ਨਾਲ ਰਿਲੇਟਡ ਕੋਈ ਵੀ ਕੁਐਸਚਨ ਆਨਸਰ ਆਪਣੇ ਪੇਪਰ ਦੇ ਲਈ ਕਰਨ ਜਾ ਰਹੇ ਹੋ, ਜਾਂ ਕੋਈ ਵੀ ਤੁਸੀਂ ਪੰਜਾਬ ਦੇ ਰਿਲੇਟਡ ਇਨਫੋਰਮੇਸ਼ਨ ਪੜ੍ਹਨ ਜਾ ਰਹੇ ਹੋ, ਇਸ ਜਿਹੜਾ ਡੇਟਾ ਮੈਂ ਤੁਹਾਨੂੰ ਪ੍ਰੋਵਾਈਡ ਕੀਤਾ ਇਹਨੂੰ ਤੁਸੀਂ ਪਹਿਲਾਂ ਜ਼ਰੂਰ ਪੜ੍ਹੋ, ਤੁਹਾਨੂੰ ਅੱਗੇ ਬਹੁਤ ਹੈਲਪ ਮਿਲੇਗੀ। ਅਗਲੇ ਜਿਹੜੇ ਤੁਸੀਂ ਅੱਗੇ ਜੋ ਵੀ ਪੜ੍ਹੋਗੇ ਪੰਜਾਬ ਦੇ ਨਾਲ ਰਿਲੇਟਡ ਉਹਦੇ ਵਿੱਚ ਤੁਸੀਂ ਤੁਹਾਨੂੰ ਕਾਫੀ ਹੈਲਪ ਹੋ ਜਾਏਗੀ, ਅਤੇ ਫਰਦਰ ਮੋਰ ਤੁਸੀਂ ਇਸ ਡੇਟਾ ਨੂੰ ਰੈਫਰ ਕਰ ਸਕਦੇ ਹੋ। ਠੀਕ ਹੈ ਜੀ, ਨੈਕਸਟ ਵੀ ਹੈਵ ਇਜ਼ ਟੋਟਲ ਪਾਪੂਲੇਸ਼ਨ ਜਿਹੜੀ ਹੈ ਪੰਜਾਬ ਦੀ ਹੈ, ਦੈਟ ਇਜ਼ ਬੇਸਿਕਲੀ 277.43 lakhs, ਅਤੇ ਜਿਹੜਾ ਪੰਜਾਬ ਦਾ ਹੈ ਪਾਪੂਲੇਸ਼ਨ ਦੇ ਅਕੋਰਡਿੰਗ ਜਿਹੜਾ ਰੈਂਕ ਹੈ ਜੀ, ਦੈਟ ਇਜ਼ 16th ਇਨ ਇੰਡੀਆ। ਅਤੇ ਇੰਡੀਆ ਦੀ ਜਿਹੜੀ ਟੋਟਲ ਪਾਪੂਲੇਸ਼ਨ ਹੈ ਜੀ, ਦੈਟ ਇਜ਼ 121.08 crores। ਠੀਕ ਹੈ ਜੀ, ਅਤੇ ਜਿਹੜੀ ਪੰਜਾਬ ਦੀ ਜਿਹੜੀ ਪਾਪੂਲੇਸ਼ਨ ਹੈ ਦੈਟ ਫੋਰਮਸ 2.29% ਆਫ ਟੋਟਲ ਪਾਪੂਲੇਸ਼ਨ ਆਫ ਇੰਡੀਆ। ਠੀਕ ਹੈ, ਇਹ ਕੁਐਸਚਨ ਵੀ ਇੰਪੋਰਟੈਂਟ ਹੈ, ਯੂ ਕੈਨ ਫੇਸ ਦਿਸ ਕੁਐਸਚਨ। ਠੀਕ ਹੈ, ਅਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਯਾਦ ਰੱਖਣਾ ਹੈ। ਨੈਕਸਟ ਵੀ ਹੈਵ ਇਜ਼ ਏਰੀਆ, ਟਾਕਿੰਗ ਅਬਾਊਟ ਦ ਏਰੀਆ ਆਫ ਪੰਜਾਬ, ਜਿਹੜਾ ਪੰਜਾਬ ਦਾ ਏਰੀਆ ਹੈ ਜੀ 50,000 kilometers square ਹੈ ਜੀ, ਅਤੇ ਏਰੀਆ ਦੇ ਅਕੋਰਡਿੰਗ ਜਿਹੜਾ ਪੰਜਾਬ ਦਾ ਰੈਂਕ ਹੈ ਜੀ ਇਹ ਹੈਗਾ 20th rank ਹੈ। ਇਹ ਦੋਨੋ ਹੀ ਇੰਪੋਰਟੈਂਟ ਨੇ, ਈਦਰ ਤੁਹਾਨੂੰ ਇਹਦੇ ਤੇ ਕੁਐਸਚਨ ਆ ਜਾਏਗਾ ਜਾਂ ਤੁਹਾਨੂੰ ਰੈਂਕ ਤੇ ਆ ਸਕਦਾ ਹੈ, ਤੁਸੀਂ ਇਹ ਚੀਜ਼ਾਂ ਯਾਦ ਰੱਖਣੀ। ਇਹ ਚਾਰਟ ਤਾਂ ਤੁਸੀਂ ਮਤਲਬ ਆਲਮੋਸਟ ਆਪਣੇ ਮਾਇੰਡ ਵਿੱਚ ਬਿਠਾ ਹੀ ਲੈਣਾ ਹੈ ਕਿ ਇਹਦੇ ਵਿੱਚੋਂ there is not even a single possibility ki tusi ek vi cheez nu skip kar sakde ho। वैसे भी बहुत सारा मैं limited रख के बनाया है इस जेड़ा chart है, ते थानू सारे ही parameters जेड़े discuss किते गए ने याद होने चाहिए। ऑल राइट, ठीक है जी, ते हुन जी असी इंडिया दे एरिया दी गल करिए, and area of India is 32,87,263, and globally jada India da rank hai ji in terms of area it is 7th rank। The area of Punjab is 1.54% of the total area of the country, right? Moving ahead, we have population density. Population density is number of persons living per square kilometer, theek hai ji, ਅਤੇ ਜਿਹੜੀ ਪੰਜਾਬ ਦੀ ਪਾਪੂਲੇਸ਼ਨ ਡੈਂਸਿਟੀ ਇਟ ਇਜ਼ 550 per square kilometer। ਠੀਕ ਹੈ, ਅਗੇਨ ਇਹ ਕੁਐਸਚਨ ਡਾਇਰੈਕਟਲੀ ਪੁੱਛਿਆ ਜਾਂਦਾ ਹੈ। ਅਤੇ ਸਟੇਟ ਸੋਰੀ ਡਿਸਟ੍ਰਿਕਟ ਵਿਦ ਹਾਈਐਸਟ ਪਾਪੂਲੇਸ਼ਨ ਡੈਂਸਿਟੀ ਇਨ ਪੰਜਾਬ ਇਜ਼ ਲੁਧਿਆਣਾ, ਐਂਡ ਡਿਸਟ੍ਰਿਕਟ ਵਿਦ ਲੋਐਸਟ ਪਾਪੂਲੇਸ਼ਨ ਡੈਂਸਿਟੀ ਇਨ ਪੰਜਾਬ ਇਜ਼ ਸ੍ਰੀ ਮੁਕਤਸਰ ਸਾਹਿਬ। And talking about the population density of India, it is 382 per square kilometer, and jadi highest population density hai ji kide state di hai, that is of Bihar, it is 1102 per kilometer square, te jadi lowest hai oh hai ji Arunachal Pradesh, that is 17 per kilometer square। Next, talking about the forest area, te ji Punjab da jada forest area hai that is 3011 square kilometer, ਅਤੇ ਇਟ ਇਜ 6% ਆਫ ਦਾ ਟੋਟਲ ਏਰੀਆ ਆਫ ਦਾ ਸਟੇਟ। ਠੀਕ ਹੈ ਜੀ, ਅਤੇ ਇੰਡੀਆ ਦਾ ਜਿਹੜਾ ਹੈ ਐਂਡ ਇੰਡੀਆ ਦਾ ਜਿਹੜਾ ਫੋਰੈਸਟ ਏਰੀਆ ਹੈ ਜੀ, ਇਟ ਇਜ 7,00,673 square kilometer, ਐਂਡ ਇਟ ਇਜ 21.34% ਆਫ ਦਾ ਟੋਟਲ ਜਿਹੜਾ ਫੋਰੈਸਟ ਏਰੀਆ ਟੋਟਲ ਏਰੀਆ ਹੈ ਜੀ ਉਹਦਾ ਇਹ ਇੰਨੇ ਪਰਸੈਂਟ ਹੈ ਜੀ। ਅਤੇ ਜੀ ਜਿਹੜਾ ਲਾਰਜੈਸਟ ਫੋਰੈਸਟ ਏਰੀਆ ਹੈ ਉਹ ਹੈ ਮੱਧਿਆ ਪ੍ਰਦੇਸ਼ ਦਾ, ਦੈਟ ਇਜ਼ ਬੇਸਿਕਲੀ 77,522 square kilometer। ਅਤੇ ਇਨ ਟਰਮਸ ਆਫ ਜੇ ਅਸੀਂ ਟੋਟਲ ਜੋਗ੍ਰਾਫਿਕਲ ਏਰੀਆ ਦੇ ਦੇਖੀਏ ਤਾਂ ਇਟ ਇਜ਼ ਮਿਜ਼ੋਰਮ ਵਿਦ 90.38%। ਠੀਕ ਹੈ ਜੀ, ਨੈਕਸਟ ਪੈਰਾਮੀਟਰ ਵੀ ਹੈਵ ਇਜ਼ ਸੈਕਸ ਰੇਸ਼ੋ, ਇਟ ਇਜ਼ ਬੇਸਿਕਲੀ ਨੰਬਰ ਆਫ ਫੀਮੇਲਸ ਪਰ 1,000 men। ਅਤੇ ਜੇ ਅਸੀਂ ਇਹਨੂੰ ਚਾਈਲਡ ਦੀ ਕੈਟਾਗਰੀ ਵਿੱਚ ਦੇਖੀਏ, 0 to 6 years ਹੈ ਜਿਹੜੀ, ਇਟ ਇਜ਼ 895 girl child per 1,000 boys। ਠੀਕ ਹੈ ਜੀ, ਅਤੇ ਜੇ ਅਸੀਂ ਓਵਰਆਲ ਦੇਖੀਏ ਪੰਜਾਬ ਦੀ, ਇਟ ਇਜ਼ 846 females per 1,000 men। ਐਂਡ ਜਿਹੜੀ ਇਹ ਜੀ ਸਾਡੀ 0 to 6 years ਦੀ ਏਜ ਵਿੱਚ ਅਸੀਂ ਦੇਖੀਏ ਕਿਹੜੀ ਡਿਸਟ੍ਰਿਕਟ ਦੀ ਸੈਕਸ ਰੇਸ਼ੋ ਹੈ ਜਿਹੜੀ ਸਭ ਤੋਂ ਹਾਈਐਸਟ ਹੈ, ਦੈਟ ਇਜ਼ ਆਫ ਹੁਸ਼ਿਆਰਪੁਰ। ਅਤੇ ਜਿਹੜੀ ਲੋਐਸਟ ਹੈ ਚਾਈਲਡ ਸੈਕਸ ਰੇਸ਼ੋ ਹੈ ਜੀ ਉਹ ਤਰਨ ਤਾਰਨ ਦੀ ਹੈ। ਅਤੇ ਅਸੀਂ ਜੇ ਓਵਰਆਲ ਦੇਖਿਆ ਜਾਵੇ ਸੈਕਸ ਰੇਸ਼ੋ ਜਿਹੜੀ ਸਾਡੀ ਜ਼ਿਆਦਾ ਸਭ ਤੋਂ ਜ਼ਿਆਦਾ ਹਾਈਐਸਟ ਹੈ ਉਹ ਅਗੇਨ ਹੁਸ਼ਿਆਰਪੁਰ, ਅਤੇ ਜਿਹੜੀ ਓਵਰਆਲ ਜਿਹੜੀ ਲੋਐਸਟ ਹੈ ਦੈਟ ਇਜ਼ ਆਫ ਬਠਿੰਡਾ।
ਨੈਕਸਟ ਵੀ ਹੈਵ ਇਜ਼ ਆਫ ਇੰਡੀਆ। ਇੰਡੀਆ ਦੀ ਜਿਹੜੀ 0 to 6 ਈਅਰਸ ਦੀ ਕੈਟੇਗਰੀ ਦੇ ਵਿੱਚ ਚਾਈਲਡ ਸੈਕਸ ਰੇਸ਼ੋ ਅਸੀਂ ਦੇਖੀਏ ਤਾਂ ਇਟ ਇਜ਼ 919 ਅਤੇ ਜਿਹੜੀ ਓਵਰਆਲ ਅਸੀਂ ਦੇਖੀਏ ਤਾਂ ਇਟ ਇਜ਼ 943। ਠੀਕ ਹੈ, ਇੱਥੇ ਤੁਸੀਂ ਦੇਖ ਸਕਦੇ ਹੋ ਜੀ ਹਾਈਐਸਟ ਜਿਹੜੀ ਸਟੇਟ ਦੀ ਹੈਗੀ ਹੈ ਸੈਕਸ ਰੇਸ਼ੋ ਦੈਟ ਇਜ਼ ਆਫ ਕੇਰਲ, ਅਤੇ ਲੋਐਸਟ ਹੈ ਜੀ ਹਰਿਆਣਾ ਦੀ। ਐਂਡ ਹੁਣ ਤੁਸੀਂ ਹੁਣ ਅਸੀਂ ਇਸ ਚਾਰਟ ਦੇ ਵਿੱਚ ਜਿੰਨੇ ਵੀ ਪੈਰਾਮੀਟਰਸ ਕੀਤੇ ਹੈ ਜੀ, ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਭੁੱਲਣਾ ਨਹੀਂ ਚਾਹੀਦਾ। ਐਂਡ ਇਹ ਤੁਹਾਡੇ ਟਿਪਸ 'ਤੇ ਹੋਣੇ ਚਾਹੀਦੇ ਨੇ, ਅਤੇ ਇਹ ਕਿਵੇਂ ਹੋ ਸਕਦੇ ਨੇ, ਇੱਕ ਤਾਂ ਅਸੀਂ ਰੱਟਾ ਲਾਉਂਦੇ ਹਾਂ, ਸਾਨੂੰ ਈਵਨ ਦੈਨ ਜਦੋਂ ਅਸੀਂ ਰੱਟਾ ਲਾਉਂਦੇ ਹਾਂ ਸਾਨੂੰ ਭੁੱਲ ਜਾਂਦੇ ਆ। ਯੂ ਆਰ ਰਿਕੁਆਇਰਡ ਟੂ ਗੋ ਥਰੂ ਦਿਸ ਚਾਰਟ ਟਾਈਮ ਐਂਡ ਅਗੈਨ, ਐਟਲੀਸਟ ਤੁਸੀਂ ਵੀਕ ਵਿੱਚ ਇਹਨੂੰ 2 or 3 ਵਾਰ ਵੀ ਦੇਖ ਲਓ। ਇਹ ਜਿਹੜੇ ਪੈਰਾਮੀਟਰਸ ਅਤੇ ਜਿਹੜੀ ਪਰਸੈਂਟੇਜ ਮੈਂ ਤੁਹਾਨੂੰ ਦੱਸੀ, ਇਹ ਤੁਹਾਡੇ ਮਾਇੰਡ ਵਿੱਚ ਆਟੋਮੈਟਿਕਲੀ ਸਟ੍ਰਾਈਕ ਕਰ ਜਾਏਗੀ ਫਿਰ, ਠੀਕ ਹੈ, ਜਦੋਂ ਵੀ ਤੁਸੀਂ ਇਹਦੇ ਰਿਗਾਰਡਿੰਗ ਕੋਈ ਕੁਐਸਚਨ ਦੇਖੋਗੇ। ਆਲਰਾਈਟ, please do like the video and subscribe our channel, because your appreciation and feedback will help us to come up with more quality content. Thank you for your time. You have a nice day ahead.